मर गया साढ़े तो अज खोन की कोशिश की जा रही है धन्यवाद करना चाहते हैं जेडे कोई सज्जन। हाँ जी ते सत श्री अकाल जी, की हाल चाल है दोस्तों। अज लैके आए हाँ हुण तक दे कुछ खास अपडेट्स। कंगना रनौत दा पर्दाफाश करदी एक बहुत वड्डी खबर सामने आ रही है। सिद्धू मूसेवाले ते गिप्पी गरेवाल ने भी कंगना नूं तत्ते जवाब दिते हन। 1 करोड़ तक की मदद किसानां दी हो रही है। होर भी बहुत सारे खास अपडेट्स लैके अज इस वीडियो विच हाजिर होए हां। इसलिए एक निक्की जी रिक्वेस्ट है कि तुसीं इस वीडियो नूं पूरा जरूर वेखणा। दोस्तों किसानां दा संघर्ष जारी है जिथे पंजाब हरियाणा दे किसान खेतीबाड़ी दे बॉर्डर उत्ते खड़े हैं। यह लहर पंजाब दीआं 30 ते हरियाणा दीआं 18 किसान जथेबंदियां दी अगवाई हेठ चल रहा है। दोस्तों बीते दिन श्री गुरु नानक देव जी का प्रकाश पुरब सी अते अद्धा पंजाब तां दिल्ली बॉर्डर ते पहुंचा होया सी जिथे पाठ किया गया, अरदासां कीतीआं गईआं अते कीर्तन भी किया गया अते बहुत धूमधाम नाल किसानां ने गुरपुरब दिल्ली बॉर्डर ते मनाया है जिथे पाठ होण तों बाद लंगर अते कड़ा प्रसाद भी संगत नूं वंडिया गया है। श्री गुरु नानक देव जी दे जन्म मौके किसानां दी जित दी अरदास कीती गई है। श्री गुरु नानक देव जी बारे उन्होंने बचना बारे सिख्यावां बारे सारी जानकारी देंदे आं असीं एक वीडियो बनाई हुई है। जेकर तुसीं उह वीडियो वेखना चाहो तां लिंक तुहानूं डिस्क्रिप्शन विच ते आई बटन दे विच मिल जाएगा, जरूर वेख लैणा तुहानूं काफ़ी पसंद आएगी। दोस्तों एक पासे किसान जथेबंदियां दी बैठक चल रही सी ते दूजे पासे केंद्रीय गृह मंत्री अमित शाह ते खेतीबाड़ी मंत्री नरेंद्र सिंह तोमर दिल्ली विच भाजपा मुखी जेपी नड्डा की रिहायश ते पहुंचे जिथे जेपी नड्डा दे किसानां दे विरोध प्रदर्शन मद्देनजर केंद्रीय मंत्रियों की एक बैठक हुई और मीटिंग में फैसला लिया गया। 30 किसान जथेबंदियां सरकार नाल गलबात में हिस्सा लेंगियां। इस तों अलावा संयुक्त किसान मोर्चे के 4 आगू भी इस मीटिंग में शामिल होंगे। दोस्तों इतने केंद्र सरकार की एक होर रणनीति का खुलासा होया है कि केंद्र सरकार वालों ये कोशिश की जा रही है कि वह नवे कानून विरुद्ध अंदोलन कर रही किसान जथेबंदियों नाल किसानी विरोध प्रदर्शन नूं तोड़न अते उन्हां विच फुट पाउण की कोशिश कर रहे हैं, पर अजिहे बारे किसानों नूं पता लग गया अते बहुत ही समझदारी नाल अंदोलन अगे चल रहा है। दोस्तों गल करिए कंगना रनौत दी तां हाल ही विच कंगना द्वारा बुजुर्ग लई एक गलत ट्वीट कीता गया सी अते जिस दा करारा जवाब दिंदिया हिमांशु खुराना ने लिखिया है, चलो अब डिफरेंस नहीं रहा आप में और बॉलीवुड में, क्योंकि आपके अकॉर्डिंग आपके साथ गलत हुआ था तो शायद आप ज्यादा कनेक्ट कर पाती फार्मर से, चाहे वो गलत या सही बट ये सब डिक्टेटरशिप से कम नहीं। अते नाल ही अगला ट्वीट लिखदिया हिमांशु खुराना ने कहा है अकॉर्डिंग टू यू गवर्नमेंट से सिक्योरिटी मांग लो पर हक नहीं। जिस तो बाद एमी विर्क ने भी कंगना नूं ट्विटर उत्ते करारे जवाब दिते हैं जिस विच उसने लिखा है लख दी लानत भैन जी तुहाडे ते इन्नी भी पॉलिश नहीं मारी दी ਕਿਸੇ ਤੇ ਲੋਕਾਂ ਤੋਂ ਵੱਧ ਕੇ ਕੁਛ ਨਹੀਂ ਹੁੰਦਾ। ਸਾਡੇ ਬਜ਼ੁਰਗਾਂ ਬਾਰੇ ਬੋਲੇ, ਤੁਹਾਡੀ ਇੱਕ ਅੱਧੀ ਕੰਧ ਤੋੜੀ ਸੀ ਬੰਬੇ ਵਾਲਿਆਂ ਨੇ ਤਾਂ ਤੁਸੀਂ ਦੁਨੀਆ ਸਿਰ ਤੇ ਚੱਕ ਲਈ ਹੱਕ ਹੋਏ ਆ ਸਰਕਾਰ ਨੇ। ਹਾਲਾਂਕਿ ਰਣਜੀਤ ਬਾਵੇ ਨੇ ਵੀ ਇੱਕ ਇੰਟਰਵਿਊ ਦੇ ਦੌਰਾਨ ਕੰਗਣਾ ਨੂੰ ਚਾਪਲੂਸ ਅਤੇ ਗਟਰ ਲੈਵਲ ਸੋਚ ਕਹਿ ਕੇ ਸਨਮਾਨਿਤ ਕੀਤਾ ਸੀ, ਪਰ ਰਣਜੀਤ ਬਾਵਾ ਉਸਨੂੰ ਟਵਿੱਟਰ ਉੱਤੇ ਜਵਾਬ ਨਹੀਂ ਦੇ ਸਕਦਾ ਕਿਉਂਕਿ ਡਰੀ ਹੋਈ ਕੰਗਣਾ ਨੇ ਰਣਜੀਤ ਬਾਵਾ ਨੂੰ ਬਲੌਕ ਕਰ ਰੱਖਿਆ ਹੈ। ਅਤੇ ਹਾਲ ਹੀ ਵਿੱਚ ਫਿਰ ਤੋਂ ਇੱਕ ਵਾਰ ਕੰਗਣਾ ਨੇ ਕਿਸਾਨਾਂ ਖਿਲਾਫ ਟਵੀਟ ਕੀਤਾ, ਮੋਦੀ ਜੀ ਨੂੰ ਸਹੀ ਸਾਬਤ ਕਰਨ ਤੇ ਉਹ ਲੱਗੀ ਹੋਈ ਹੈ। ਅਤੇ ਦੋਸਤੋ ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕਿ ਸਿੱਧੂ ਮੂਸੇਵਾਲਾ ਵੀ ਛੇਤੀ ਹੀ ਹੁਣ ਦਿੱਲੀ ਕਿਸਾਨਾਂ ਦਾ ਸਾਥ ਦੇਣ ਲਈ ਪਹੁੰਚੇਗਾ ਅਤੇ ਕੱਲ੍ਹ ਹੀ ਉਸਨੇ ਜਾ ਕੇ ਨੌਜਵਾਨਾਂ ਦੇ ਉੱਪਰ ਕਾਫ਼ੀ ਵੱਡੀ ਜ਼ਿੰਮੇਵਾਰੀ ਸੌਂਪ ਵੀ ਦਿੱਤੀ ਹੈ। ਦੋਸਤੋ ਸਿੱਧੂ ਮੂਸੇਵਾਲੇ ਨੇ ਜਾ ਕੇ ਉੱਥੋਂ ਦੇ ਲੋਕਾਂ ਨੂੰ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕਰਨ ਦੀ ਵਧਾਈ ਦਿੱਤੀ ਹੈ ਅਤੇ ਇੱਕ ਹੋਰ ਬਹੁਤ ਹੀ ਵੱਡੀ ਗੱਲ ਅਤੇ ਅਹਿਮ ਗੱਲ ਉਸਨੇ ਲੋਕਾਂ ਨਾਲ ਸਾਂਝੀ ਕੀਤੀ ਹੈ। ਸਿੱਧੂ ਮੂਸੇਵਾਲੇ ਨੇ ਕਿਹਾ ਹੈ ਕਿ ਗੋਦੀ ਮੀਡੀਆ ਅਤੇ ਕੰਗਣਾ ਰਣੌਤ ਕਿਸਾਨਾਂ ਦੀ ਘੋਸ਼ਿਤ ਕਰਨ ਤੇ ਲੱਗੀ ਹੋਈ ਹੈ, ਸਾਡਾ ਥੋੜ੍ਹਾ ਜਿਹਾ ਵੀ ਪੈਰ ਤਿਲਕਦਾ ਹੈ ਤਾਂ ਬਹੁਤ ਹੀ ਵੱਡਾ ਕਲੰਕ ਸਾਡੇ ਉੱਤੇ ਲੱਗ ਸਕਦਾ ਹੈ। ਇਸ ਲਈ ਸਿੱਧੂ ਮੂਸੇਵਾਲੇ ਨੇ ਲੋਕਾਂ ਨੂੰ ਬਹੁਤ ਹੀ ਧਿਆਨ ਨਾਲ ਅਤੇ ਚੁਕੰਨੇ ਰਹਿ ਕੇ ਅੰਦੋਲਨ ਵਿੱਚ ਸ਼ਾਮਲ ਹੋਣ ਦੀ ਸਲਾਹ ਦਿੱਤੀ ਹੈ ਅਤੇ ਖਾਸ ਕਰਕੇ ਨੌਜਵਾਨਾਂ ਨੂੰ। ਅਤੇ ਹਾਲ ਹੀ ਵਿੱਚ ਹੋਏ ਇੰਟਰਵਿਊ ਦੇ ਦੌਰਾਨ ਕੰਗਣਾ ਰਣੌਤ ਦੇ ਕੀਤੇ ਗਲਤ ਟਵੀਟ ਨੂੰ ਸਿੱਧੂ ਮੂਸੇਵਾਲੇ ਨੇ ਕਰਾਰਾ ਜਵਾਬ ਦਿੱਤਾ ਹੈ ਅਤੇ ਕਿਹਾ ਹੈ ਕਿ ਜਿਨ੍ਹਾਂ ਲੋਕਾਂ ਨੂੰ ਸਾਡੇ ਬਾਰੇ ਪਤਾ ਨਹੀਂ ਹੈ ਉਹ ਤਾਂ ਅਜਿਹੀਆਂ ਸ਼ਬਦਾਵਲੀ ਦੀ ਵਰਤੋਂ ਕਰਦੇ ਹੀ ਹਨ ਅਤੇ ਜਿਨ੍ਹਾਂ ਨੂੰ ਕਿਸਾਨਾਂ ਦੇ ਰੁਤਬੇ ਅਤੇ ਸਾਡੀ ਕੌਮ ਬਾਰੇ ਜਾਣਕਾਰੀ ਨਹੀਂ ਹੈ ਉਹ ਅਜਿਹੀਆਂ ਗੱਲਾਂ ਕਰਦੇ ਹੀ ਹੁੰਦੇ ਹਨ ਅਤੇ ਇਹ ਬਹੁਤ ਹੀ ਮਾੜੀ ਗੱਲ ਹੈ ਕਿਉਂਕਿ ਕਿਸੇ ਨੂੰ ਵੀ ਸ਼ੌਂਕ ਨਹੀਂ ਚੜਿਆ ਹੋਇਆ ਕਿ ਆਪਣੇ ਘਰ ਛੱਡ ਕੇ ਉਹ ਸੜਕਾਂ ਤੇ ਆ ਕੇ ਧਰਨਾ ਲਾਵੇ। ਅਤੇ ਨਾਲ ਹੀ ਸਿੱਧੂ ਮੂਸੇਵਾਲੇ ਨੇ ਇੱਕ ਪੋਸਟ ਪਾ ਕੇ ਵੀ ਕਾਫ਼ੀ ਵੱਡਾ ਰਿਪਲਾਈ ਦਿੱਤਾ ਹੈ। ਸਿੱਧੂ ਮੂਸੇਵਾਲੇ ਨੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਫੋਟੋ ਸ਼ੇਅਰ ਕੀਤੀ ਹੈ ਜਿਸ ਦੇ ਕੈਪਸ਼ਨ ਵਿੱਚ ਉਸਨੇ ਲਿਖਿਆ ਹੈ, ਜੋ ਉੜਨੇ ਕਾ ਸ਼ੌਂਕ ਰੱਖਤੇ ਹੈ ਵੋ ਗਿਰਨੇ ਕਾ ਖੌਫ ਨਹੀਂ ਰੱਖਤੇ। ਅਤੇ ਇਸ ਨੂੰ ਰਿਪਲਾਈ ਇਸ ਲਈ ਕਿਹਾ ਜਾ ਰਿਹਾ ਹੈ ਕਿਉਂਕਿ ਕੈਪਸ਼ਨ ਹਿੰਦੀ ਵਿੱਚ ਲਿਖਿਆ ਗਿਆ ਹੈ ਅਤੇ ਹਿੰਦੀ ਵਿੱਚ ਸਮਝਾਉਣ ਦੀ ਜ਼ਰੂਰਤ ਕਿਹਨੂੰ ਹੈ ਇਸ ਬਾਰੇ ਤਾਂ ਤੁਸੀਂ ਬਖੂਬੀ ਜਾਣਦੇ ਹੀ ਹੋ।
ਅਤੇ ਹੁਣ ਐਮੀ ਵਿਰਕ ਅਤੇ ਹਿਮਾਂਸ਼ੀ ਖੁਰਾਣਾ ਤੋਂ ਬਾਅਦ ਗਿੱਪੀ ਗਰੇਵਾਲ ਵੀ ਕੰਗਣਾ ਦੇ ਖਿਲਾਫ ਖੜਾ ਹੋ ਗਿਆ ਹੈ ਤੇ ਉਸਨੇ ਟਵਿੱਟਰ ਉੱਤੇ ਲਿਖਿਆ ਹੈ ਸ਼ੇਮ ਔਨ ਯੂ ਕੰਗਣਾ ਟੀਮ ਟੂ ਸੇ ਟੂ ਸਮਥਿੰਗ ਸੋ ਅਬਰਪਟ ਵਿਦਆਊਟ ਚੈਕਿੰਗ ਦ ਫੈਕਟਸ ਐਂਡ ਦ ਬੇਸਿਕ ਇਨਫੋਰਮੇਸ਼ਨ ਹੋਪ ਦੈਟ ਯੂ ਵੈਲ ਸੂਨ ਐਂਡ ਏਬਲ ਟੂ ਲੁੱਕ ਇਨ ਟੂ ਦ ਸਿਚੁਏਸ਼ਨ ਵਿਦਆਊਟ ਐਨੀ ਪ੍ਰੀਜੁਡਿਸ ਮੈਟਰ ਆਫ ਦ ਮਦਰਲੈਂਡ ਟੂ ਨਾਟ ਓਨਲੀ ਫਾਰਮਰਸ ਬਟ ਟੂ ਐਵਰੀ ਇੰਡੀਅਨ ਵਿਚ ਇਨਕਲੂਡਸ ਯੂ ਇਹ ਗੱਲ ਤਾਂ ਇੱਥੇ ਹੀ ਮੁੱਕਦੀ ਹੈ ਕਿ ਹਰ ਪੰਜਾਬੀ ਅੱਜ ਕੰਗਣਾ ਨੂੰ ਲਹਿਣਤਾ ਪਾ ਰਿਹਾ ਹੈ ਵੱਧਦੇ ਆ ਅਗਲੇ ਅਪਡੇਟ ਵੱਲ ਤਾਂ ਦੋਸਤੋ ਮਨਕੀਰਤ ਔਲਖ ਵੀ ਹੁਣ ਦਿੱਲੀ ਮੋਰਚੇ ਲਈ ਨਿਕਲ ਚੁੱਕਿਆ ਹੈ ਤੇ ਛੇਤੀ ਦਿੱਲੀ ਜਾ ਕੇ ਧਰਨੇ ਦਾ ਹਿੱਸਾ ਬਣ ਜਾ ਰਿਹਾ ਹੈ ਅਤੇ ਜਿੱਥੇ ਦਿਲਪ੍ਰੀਤ ਢਿੱਲੋਂ ਅਤੇ ਆਰਨੇਤ ਵੀ ਦਿੱਲੀ ਦੇ ਮੋਰਚੇ ਉੱਤੇ ਪਹੁੰਚ ਚੁੱਕੇ ਹਨ। ਹੁਣ ਦੀ ਖਾਸ ਅਪਡੇਟ ਇਹ ਹੈ ਕਿ ਕੰਗਣਾ ਰਣੌਤ ਦੁਆਰਾ ਕੀਤੇ ਗਏ ਗਲਤ ਟਵੀਟ ਵਿੱਚ ਜਿਸ ਵਿੱਚ ਉਸਨੇ ਲਿਖਿਆ ਸੀ ਕਿ 100-100 ਰੁਪਏ ਵਿੱਚ ਕਿਸਾਨ ਬੀਬੀਆਂ ਲੈ ਕੇ ਆਏ ਹਨ, ਜਿਸ ਵਿੱਚ ਉਸਨੇ ਕਿਸਾਨੀ ਮੋਰਚੇ ਵਿੱਚ ਆਏ ਬਜ਼ੁਰਗ ਅਤੇ ਸ਼ਹੀਨ ਬਾਗ ਦੇ ਮੋਰਚੇ ਵਿੱਚ ਆਏ ਬਜ਼ੁਰਗ ਦੀ ਆਏ ਇਕੱਠੀਆਂ ਫੋਟੋ ਪਾ ਕੇ ਕਿਹਾ ਸੀ ਕਿ ਇਹ ਦੋਨੋਂ ਹੀ ਸੇਮ ਹਨ। ਪਰ ਸ਼ਹੀਨ ਬਾਗ ਵਾਲੀ ਬਜ਼ੁਰਗ ਦਾ ਇੱਕ ਕਾਫੀ ਵੱਡਾ ਬਿਆਨ ਸਾਹਮਣੇ ਆ ਰਿਹਾ ਹੈ ਕਿ ਉਸਨੇ ਦੱਸਿਆ ਹੈ ਕਿ ਉਹ ਤਾਂ ਸ਼ਹੀਨ ਬਾਗ ਵਿੱਚ ਹੀ ਹੈ, ਯਾਨੀ ਕਿ ਆਪਣੇ ਘਰ ਵਿੱਚ ਹੀ ਹੈ ਅਤੇ ਛੇਤੀ ਹੀ ਕਿਸਾਨੀ ਧਰਨੇ ਵਿੱਚ ਜਾ ਕੇ ਇਹ ਗੱਲ ਸਿੱਧ ਕਰ ਦੇਵੇਗੀ ਕਿ ਉਹ ਅਲੱਗ ਹੈ ਅਤੇ ਕਿਸਾਨੀ ਸੰਘਰਸ਼ ਵਿੱਚ ਸ਼ਾਮਲ ਹੋਣ ਵਾਲੀ ਬਜ਼ੁਰਗ ਬਿਲਕੁਲ ਅਲੱਗ ਹੈ। ਦੋਸਤੋ, ਇਸ ਗੱਲ ਦੀ ਭਿਣਕ ਜਦੋਂ ਕੰਗਣਾ ਨੂੰ ਲੱਗੀ ਤਾਂ ਡਰ ਦੀ ਮਾਰੀ ਨੇ ਆਪਣਾ ਟਵੀਟ ਹੀ ਡਿਲੀਟ ਕਰ ਦਿੱਤਾ। ਹੁਣ ਇਹ ਸੰਘਰਸ਼ ਸਿਰਫ ਪੰਜਾਬ ਦਾ ਹੀ ਨਹੀਂ ਰਿਹਾ ਬਲਕਿ ਪੂਰੇ ਦੇਸ਼ ਦਾ ਬਣ ਚੁੱਕਿਆ ਹੈ ਜਿੱਥੇ ਹਰ ਸਟੇਟ ਦੇ ਲੋਕ ਸ਼ਾਮਲ ਹੋ ਰਹੇ ਹਨ ਅਤੇ ਬਾਹਰਲੇ ਲੋਕ ਵੀ ਇਸ ਦੀ ਸਪੋਰਟ ਕਰ ਰਹੇ ਹਨ, ਯਾਨੀ ਕਿ ਜਿੱਥੇ ਇੰਟਰਨੈਸ਼ਨਲ ਮੀਡੀਆ ਕਿਸਾਨਾਂ ਦਾ ਸਮਰਥਨ ਕਰ ਰਿਹਾ ਹੈ ਉੱਧਰ ਗੋਦੀ ਮੀਡੀਆ ਕਿਸਾਨਾਂ ਨੂੰ ਅੱਤਵਾਦੀ ਘੋਸ਼ਿਤ ਕਰਨ ਤੇ ਲੱਗਾ ਹੋਇਆ ਹੈ। ਅਤੇ ਇਸੇ ਤਰੀਕੇ ਨਾਲ ਹੀ ਇੱਕ NRI ਦੀ ਵੀਡੀਓ ਸਾਹਮਣੇ ਆਈ ਹੈ ਜਿਸ ਨੇ ਕਿਸਾਨਾਂ ਦੀ ਸਿਹਤ ਨੂੰ ਮੱਦੇਨਜ਼ਰ ਰੱਖਦੇ ਹੋਏ 1 ਕਰੋੜ ਰੁਪਏ ਦੀ ਦਵਾਈ ਮੁਫ਼ਤ ਵਿੱਚ ਵੰਡਣ ਦਾ ਐਲਾਨ ਕੀਤਾ। ਕਿਸਾਨਾਂ ਦਾ ਚੈੱਕਅਪ, ਖੰਘ, ਜ਼ੁਕਾਮ ਅਤੇ ਬੁਖਾਰ ਦੀਆਂ ਦਵਾਈਆਂ ਦਾ ਲੰਗਰ ਹੁਣ ਛੇਤੀ ਹੀ ਲੱਗ ਸਕਦਾ ਹੈ। ਅਤੇ ਦੋਸਤੋ, ਅੰਤ ਤੇ ਤੁਹਾਨੂੰ ਸਭ ਨੂੰ ਇਹੀ ਰਿਕੁਐਸਟ ਕਰਨਾ ਚਾਹੁੰਦੇ ਹਾਂ ਕਿ ਇਹ ਮੁੱਦਾ ਹੁਣ ਇੰਟਰਨੈਸ਼ਨਲ ਲੈਵਲ ਤੇ ਪਹੁੰਚ ਚੁੱਕਿਆ ਹੈ ਪਰ ਗੋਦੀ ਮੀਡੀਆ ਇਸ ਨੂੰ ਹੋਰ ਹੀ ਤਰੀਕੇ ਦਾ ਕੋਈ ਰੁੱਖ ਦੇਣਾ ਚਾਹੁੰਦਾ ਹੈ, ਕਿਸਾਨਾਂ ਦੀ ਆਵਾਜ਼ ਨੂੰ ਦੱਬਣਾ ਚਾਹੁੰਦਾ ਹੈ। ਇਸ ਲਈ ਵੱਧ ਤੋਂ ਵੱਧ ਟਵਿੱਟਰ ਨੂੰ ਯੂਜ਼ ਕਰੋ ਅਤੇ ਉਸ ਤੇ ਹੈਸ਼ਟੈਗ ਫਾਰਮਰਸ ਪ੍ਰੋਟੈਸਟ, ਹੈਸ਼ਟੈਗ ਫਾਰਮਰਸ ਅੰਦੋਲਨ ਅਤੇ ਫਾਰਮਰਸ ਪ੍ਰੋਟੈਸਟ ਚੈਲੰਜ ਵਰਗੇ ਹੈਸ਼ਟੈਗਸ ਨੂੰ ਯੂਜ਼ ਜ਼ਿਆਦਾ ਤੋਂ ਜ਼ਿਆਦਾ ਟਵੀਟ ਕਰੋ ਤਾਂ ਜੋ ਲੋਕ ਇਸ ਸਾਰੇ ਮੁੱਦੇ ਬਾਰੇ ਬਿਲਕੁਲ ਸਹੀ ਸਹੀ ਜਾਣਕਾਰੀ ਹੀ ਜਾਣ ਸਕਣ, ਨਾ ਕਿ ਗਲਤ ਜਾਣਕਾਰੀ ਜੋ ਕਿ ਮੀਡੀਆ ਉਹਨਾਂ ਨੂੰ ਦੇਣਾ ਚਾਹੁੰਦਾ ਹੈ। ਇਹੀ ਸੀ ਸਾਰੇ ਅਪਡੇਟਸ ਅੱਜ ਦੀ ਇਸ ਵੀਡੀਓ ਵਿੱਚ। ਮੈਨੂੰ ਵਿਸ਼ਵਾਸ ਹੈ ਕਿ ਤੁਹਾਨੂੰ ਇਹ ਸਾਰੇ ਅਪਡੇਟਸ ਕਾਫੀ ਵਧੀਆ ਲੱਗੇ ਹੋਣਗੇ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗਦੀ ਹੈ ਤਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਲੋਕਾਂ ਨੂੰ ਵੀ ਸਾਰੇ ਮੁੱਦੇ ਬਾਰੇ ਪਤਾ ਲੱਗ ਸਕੇ ਅਤੇ ਉਹਨਾਂ ਨੂੰ ਇਹਨਾਂ ਅਪਡੇਟਸ ਬਾਰੇ ਜਾਣਕਾਰੀ ਮਿਲ ਸਕੇ। ਬਾਕੀ ਜੇਕਰ ਤੁਹਾਨੂੰ ਇਸ ਵੀਡੀਓ ਦੇ ਵਿੱਚ ਕੁਝ ਗਲਤ ਲੱਗਦਾ ਹੈ ਜਾਂ ਫਿਰ ਕੁਝ ਰਹਿ ਜਾਂਦਾ ਹੈ ਜਾਂ ਚੰਗਾ ਮਾੜਾ ਲੱਗਦਾ ਹੈ ਤਾਂ ਤੁਸੀਂ ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲਸ ਰਾਹੀਂ ਵੀ ਕੰਟੈਕਟ ਕਰ ਸਕਦੇ ਹੋ ਤੇ ਤੁਸੀਂ ਆਪਣਾ ਕੀਮਤੀ ਫੀਡਬੈਕ ਸਾਨੂੰ ਕਮੈਂਟਾਂ ਰਾਹੀਂ ਵੀ ਦੱਸ ਸਕਦੇ ਹੋ। ਬਾਕੀ ਹੋਰ ਤਾਜ਼ਾ ਅਪਡੇਟਸ ਲਈ ਅਤੇ ਰੋਜ਼ਾਨਾ ਇਸੇ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓਜ਼ ਲਈ ਤੁਸੀਂ ਤੁਹਾਡੇ ਆਪਣੇ ਚੈਨਲ ਕਾਊਂਟਡਾਊਨ ਪੰਜਾਬੀ ਨੂੰ ਸਬਸਕ੍ਰਾਈਬ ਕਰਕੇ ਨਾਲ ਹੀ ਨੋਟੀਫਿਕੇਸ਼ਨ ਬੈਲ ਜ਼ਰੂਰ ਔਨ ਕਰ ਲੈਣਾ ਤਾਂ ਜੋ ਸਾਡੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ।